मैं तो 2-3 बार गया थे मैं कि बेलदा में काम नहीं किया ते आरिया ने कि सही चली है अगला पूरे जल्दी एक सर बेलदा ना खोल लेबना आगे अल्लाह ताला हर ये भैया का कल वो ज्यादा हमसे पंचू कास लेंदे उतले अच्छा भाई वाली कीता गलत नहीं होया है हां या तो सजी गलारना छोटियां बन गईਆਂ ਵੱਡੀਆਂ बन गईਆਂ ने यह निक्कियां गलारना नहीं सही बनी फर्क है ਹੁਣ ਇੱਥੇ ਆ ਕੇ ਪਹਿਲੇ ਚੈਨਲ ਲਾਣੇ ਨੇ ਕਿੱਥੇ ਤਿੰਨ ਦਾ ਚੈਨਲ ਸਿੱਧੇ ਰੱਖ ਇਹ ਤਿੰਨ ਚੈਨਲ ਤੋਂ ਫਿਰ ਗਲਾਰਨਾ ਵੱਢ ਕੇ ਸ਼ੁਰੂ ਕਰ ਦਿੱਤੀ ਇਹਨੇ ਇਹ ਵੀ ਜਾਂਦੀਆਂ ਤੇ ਨਹੀਂ ਨਾ ਇਹ ਲਾਉਣਾ ਪਿਆ ਉਹਨਾਂ ਵੇ ਪੱਟੀਆਂ ਲਾ ਜ਼ੋਰ ਪਾ ਕੇ ਥੱਲੇ ਗਲਾਰਨਾ ਟੁੱਟ ਜਾਣਾ ਜਾਂ ਉਤਰੀਆਂ ਟੁੱਟ ਜਾਣਾ ਨਾ ਤੇ ਕੰਮ ਆਪਣੇ ਤੋਂ ਮਿਕਸਚਰ ਉਹਦਾ ਚੱਲ ਗਿਆ ਜਿਹੜਾ ਉਸ ਬਾਅਦ ਹੀ ਰابطਾ ਨਹੀਂ ਨਾ ਕੀਤਾ ਉਹ ਲੋਲਾ ਕੇ ਪਲੂਤਾ ਵੀ ਲੱਭ ਗਿਆ ਸੀ ਅੱਗੇ ਤਿੰਨ ਚਾਰ ਬੰਦੇ ਬਣਾਣੇ ਹਾਂ ਆਕਬ ਬੜਾ ਵੱਡਾ ਇੱਥੇ ਇੰਜੀਨੀਅਰ ਹੋ ਕੇ ਵੇਖ ਅੱਗੇ ਨਹੀਂ ਯਾਰ ਇਹ ਨਹੀਂ ਕਿ ਮਾਸ਼ਾਅੱਲਾ ਤੇਰੀ ਬੜੀ ਹਰਪੇ ਬੜਾ ਦੇਨ ਸਹੀ ਹੈ ਮਾਸ਼ਾਅੱਲਾ ਸੋਚ ਸਮਝ ਕੰਮ ਵੇਖਣਾ ਚਾਚਣਾ ਪਰਖਣਾ ਕੰਮ ਵਾਲ ਦੇਨ ਦੇਣਾ ਕੀ ਸਾਡੇ ਕੋਲ ਨਹੀਂ ਬਣਨ ਲੱਗ ਚਾ ਕਰਕੇ ਚਲੋ ਆ ਜਾ ਤੇ ਜੇ ਨਾ ਹੁੰਦੇ ਤੇ ਕੱਗਰ ਖੋਲ ਜਾਣੇ ਡਾਂਗਾ ਨਾ ਜੁੜਨਾ ਬੜੇ ਬੜੇ ਕੀ ਢਾਡੀ ਉੱਤੇ ਪਾਣੇ ਚੱਕੀਆਂ ਤੇ ਥੱਲੇ ਪਾਣੇ ਮਾਰੀਆਂ ਉਤਰੇ ਚੈਨ ਹੁੰਦੇ ਸਾਰੀ ਮਾਰ ਥੱਲੇ ਹੁੰਦੇ ਪਤਰੀ ਪਤੀ ਮਾਲ ਵੀ ਲੱਗਦੀ ਤਾਂ ਕੋਈ ਗਰਮ ਦਾ ਕਾਲੀ ਕੋਲ ਲਾਉਣ ਦੀ ਲੋੜ ਆ ਚਲੀ ਤੇ ਮਾਲ ਲਾਗਣਾ ਇੱਥੇ ਆ ਲੈਣ ਸਿੱਧੀ ਹੋਣੀ ਗ੍ਰਾਈਂਡਰ ਤੇ ਨਹੀਂ ਮਾਰਨਾ ਪੈਣਾ ਦੇ ਨਾ ਮਾਰ ਕੋਰ ਗਏ ਟੋਚਰਾਂ ਤੇ ਬਹਿ ਜਾਂਦੇ ਹੁੰਦੇ ਨੇ ਜਿਹੜਾ ਨਾ ਟੋਚ ਬਹਿ ਜਾਂਦਾ ਲੈਣਾ ਉਹਦੇ ਪਾਣੀ ਦੀ ਸਲਾਮ ਤੇ ਚਾਫ ਗਰਾਰੀ ਮਨ ਮੈਂ ਕੋਈ ਪਤਾ ਲੱਗੇ ਗਰਾਰੀ ਨਹੀਂ ਸੀ ਚੜਦੀ ਪਈ ਤੇ ਤਾਂ ਆਸਾਨ ਕੀਤਾ ਬਹੁਤ ਠੀਕ ਲਾ ਲਾ
ਚੈਨਲ ਉੱਠਣਾ ਤੇ ਹੁੰਦਾ ਹੀ ਨਾ ਜਨਰੇਸ਼ਨ ਦੇਖ ਲੀਆਂ ਤੇ ਬੀਬੀਆਂ ਵੇਖ ਲੀਆਂ ਇਹਦੇ ਵੱਡੇ ਨੇ ਹਾਂ ਇਹਦੇ ਨਿੱਕੇ ਨੇ ਉਹ ਜਿਹੜੇ ਗੋਰੇ ਨੇ ਉਹਨਾਂ ਨੂੰ ਕੰਮ ਮੈਂ ਕੋਈ ਕਿਸੇ ਦੀ ਨਹੀਂ ਹੋ ਗਈ ਨਾ ਯਾਰ ਬੜੀ ਗੱਲ ਹੈ ਕੰਮ ਵੀ ਆਪਣਾ ਕਰ ਰਿਹਾ ਚੈਨਲ ਵੀ ਆਪਣਾ ਚਲਾ ਰਿਹਾ ਬੜੀ ਗੱਲ ਹੈ ਮੇਰੇ ਹਿਸਾਬ ਨਾਲ ਨਾ ਉਹਨੂੰ ਅੱਲਾਹ ਤਾਲਾ ਨੇ ਉਹਦੀ ਬੱਚੀਆਂ ਦਾ ਦਿੱਤਾ ਕਿਸਮਤ ਇਸੇ ਬਾਹਰ ਦੇ ਤੇਰੇ ਸੁਤਰੇ ਆ ਇਹ ਫਰਕ ਹੈ ਬਸ ਵਾਹ ਪਰ ਹੈ फर्क है मतलब आधा काम चलता दुआ कर सोच कर मिला देना काम से संगमोली जे ग्रांड दा हां के देख देना कोई आ गया तो फर्स्ट खा लीजा उन्हें कहना नगर मारन आए हैं यार अल्लाह ताला कर कुछ बंदा माड़ी चंगी बना ही लाएगा ना इन जगह काम हो गए सही आवे सही रहा करन को नहीं यार होंदा ना बंदा कई कर दे नहीं होएगा सारा ना कल्टी मल्टी खुली जाएगी लोड कटेगा डाटे दा अपना जिन तस्लीम कर दे बात गल ठीक है वो आंदा ही उधर ना मैं पता नहीं किथे था ये लेट आया है या पता नहीं आया नहीं था नहीं ऐसा कोई कीता ही ना मैं यार आग लग गया कितना को फर्क पिया कोई फर्क पिया टाइम दा रह गया बारा को नहीं बनना अगर मेरा खुदा जानदा झूठे ते दान धारी ते ठीक खलोते आए नु पूछ ला सानू फरम दे गुंगे को नहीं बनदा रे अच्छा जिवें के बैंड खोले नहीं ना प्रकार ते एक पात्र बनाया ओदे ते बना के मैं लाया फिर आंदा हूं आंदा शुक्र मान गया ये ला के आई पिया चाणी ना पड़ लेने मुझे गल ही मां जवा सर्दी ਦੇ ਵਿੱਚ ਠੰਡ 'ਚ ਸੋਲਰ ਪਲੇਟਾਂ ਲੈ ਗਿਆ ਹੁਣ ਰੇਟ ਵੀ ਉਹਨੂੰ ਬੜਾ ਮੁਨਾਸਿਬ ਆਉਣ ਲਾਈ ਦੀ ਸੀ ਹਾਂ ਵਜ਼ਨ ਬੜਾ ਚੁੱਕੀ ਰਹੀ ਨਾ ਹਲਾ ਅਲੀ ਯਾਰ ਹਾਲਾਤ ਫੋਲੋ ਹੋ ਗਿਆ ਚਲੋ ਮੈਂ ਨਾ ਗੱਲ ਕੀਤੀ ਹੋਈ ਬੰਦੇ ਨਾਲ ਪੱਕੀ ਪੀੜੀ ਕੀਤੀ ਹੋਈ ਇਹਨੂੰ ਕਿਤੇ ਨਾਲ ਲੈ ਲੈ ਕੋਈ ਹੋਰ ਨਾ ਨਾ ਮੈਂ ਜਾਣਾ ਉਹ ਮੈਂ ਨਹੀਂ ਇਹਨੂੰ ਰਹਿਣ ਦੇ ਛੱਡ ਭਰਾ ਦਿਆ ਬੰਦਿਆ ਸੱਤ ਗੱਲ ਉਹ ਭਾਈ ਜੀ ਅਸੀਂ ਇਹਨੂੰ ਲਿਆ ਨਾਲ ਲਿਆ ਵਾਹ ਨਾਲ ਤੁਰ ਗਿਆ ਭਾਈ ਜੀ ਨੇ ਢੇਰਾ ਡੱਟਾ ਨੰਬਰ ਸ਼ੰਬਰ ਮੋਬਾਈਲ ਅਕਾਊਂਟ ਹਰ ਸ਼ੈ ਭੈਣ ਜੀ ਨੋਟ ਕਰ ਲਏ ਇਹ ਦਹਾਂ ਦਿਨੋਂ ਬਾਅਦ ਚਲਾ ਗਿਆ ਜਾ ਕੇ ਭਾਈ ਉਹਨੇ ਐਡਰੈਸ ਐਡਰੈਸ ਤੇ ਤਸਵੀਰਾਂ ਤਸੂਰਾਂ ਦੇ ਮੋਹੇ ਸ਼ੋਈ ਉਹਨੇ ਕਿ ਭਾਈ ਸਾਰਾ ਨਿਜ਼ਾਮ ਸਾਡਾ ਵੀ ਸਾਡੇ ਕੋਲ ਵੀ ਤੁਸੀਂ ਆਇਆ ਜੇ ਅਸੀਂ ਸੁਣ ਦਿਆਂਗੇ ਉਹ 3.5 ਦੀ ਆਉਂਦੇ ਨੇ ਅਸੀਂ ਤੁਹਾਨੂੰ 3 ਦੀ ਦੇ ਦਿਆਂਗੇ ਮਸ਼ੀਨ ਵੱਡੀ ਮਾਲ ਭਾਰਾ ਸਾਰਾ ਕੁਝ ਉਹ ਫਿਰ ਭਾਈ ਦੇ ਨਾਂ ਤੇ ਮੈਂ ਆਖਿਆ ਨਾ ਖੜ ਦੋ ਕੁਝ ਨਹੀਂ ਹੁੰਦਾ ਮੈਂ ਕਿਹਾ ਹੁਣ ਸੁਣਾ ਉਹ ਮੈਂ ਕਿਹਾ ਤੇਰੇ ਵੇਲੇ 3 ਮਸ਼ੀਨਾਂ ਨੇ 4-5 ਬਣ ਗਏ ਫਿਰ ਅਸੀਂ ਭਾਈ ਜੀ ਉਹਦੇ ਨਾਂ ਕੇ 4.5 ਦਾ ਉਹਦੀ ਮਸ਼ੀਨ ਫਿਰ ਰੁਲਾ ਪਾਇਆ 4.5 ਦਾ ਰੁਲਾ ਪਾਇਆ ਰੁਲਾ ਪਾ ਕੇ 4.5 ਦਾ ਨਵੇਂ ਨਵੇਂ ਸਾਲ ਮਸ਼ੀਨ ਚੰਗੀ ਬਣ ਗਈ ਉੱਥੇ ਗਏ ਨੇ ਜਿੱਤੇ ਆ ਦੇ ਬੱਤੀ ਨੂੰ ਪਤਰੀ ਲੱਗਣਾ
ਜਿੱਥੇ ਵੀ